दोस्तों एक संस्था बाबा रतन देव सेवा सोसाइटी जिन्हां दी वीडियो तुसीं कुछ दिन पहला भी देखी सी, जिन्हां ने एक कुड़ी अते एक नौजवान नूं दुबई तो किस तरह बचाया जिहड़े कि रोटी खाण तक तरस रहे सन। ते तुहानूं इह वी पता है कि बाहरले इन्हां देशां दे विच मलेशिया होया दुबई होया जां फिर होर अजिहियां कंट्रियां होईयां पंजाबी कुड़ियां नूं किस तरह जलील कीता जांदा है उस दीआं खबरां तुसीं अक्सर पढ़दे हो, किस तरह मंडी लगदी है उस दे बारे भी तुहानूं अक्सर अपडेट मिलदा ही रहिंदा है। ते हुण एक कुड़ी दी वीडियो पिछले दिनां तों वायरल हो रही है, किस तरह उन्होंने अपने ही रिश्तेदारों ने उस कुड़ी नूं कैद कर लिया अते जदों उसकी वीडियो वायरल हुई तो उस पर किस तरह की कार्रवाई करवा दी। आओ देखो ये पूरी वीडियो, वीडियो नूं अगे ज्यादा ज्यादा दे लाइक करके शेयर जरूर कर देना ताकि इस कुड़ी की कुछ ना कुछ मदद हो सके। हाँ जी वीर, मेरे सारे वीर वाहगुरु जी का खालसा वाहगुरु जी की फतेह। वीरो सब तो पहला मैं तुम्हें एक वीडियो विखा वा जी, चार पाँच दिन तो एक मलेशिया कुड़ी फसी आ जी, वीडियो बहुत वायरल हो रही है। आह वीडियो तुम एक वेखियो, सब तो बहुत ज्यादा वायरल हो रही है। काफ़ी पेजां ते वीडियो देखी आ, चैनलों ते वेखी वीडियो देखी आ, अज तुहानू इस बच्ची बारे पूरी जानकारी दवांगा कि बच्ची इस टाइम कित्थे आ ते किहड़ी मुसीबतां दा सामना कर रही आ ते किन्ना लोकां ने इस बच्ची नू बेचारी नू फसाया वा, बच्ची नाल धोखा कीता वा। वीर सब तो पहला मैं तुहानू दस देवां कि आपां बाबा रतन देव सेवा सोसायटी वल्लों ढाडे वर्गे वीरां सहयोग नाल इदां ही बच्चियां नू बाहरों कढाउंदे आ। ते इह बच्ची सुनाम दी इह बच्ची आ, ठीक है जी। तो यह गई सी मलेशिया दे विच, मलेशिया दे विच इहनू भेजिया सीगा, ये भैन होनी विचारियां सत्त भैणां वा ते इक निक्का जिहा भरा वा, काफ़ी गरीब परिवार तो बिलोंग करदियां वा। अज तो दो तीन दिन पहला इन्हां दी मम्मी अपने कोल आश्रम दे विच आई सीगी, उन्होंने सारा दुखड़ा दस्सिया कि पुत साडी बच्ची नाल होया की होया, मैं तुहानू सारा साझा करांगा। मेरे नाल वीडियो तो एंड तक बने रहो तो मेरा साथ जरूर दिओ, जेकर मैनू तुहाडा साथ मिलिया तो आपां वीर जी बच्ची नू हर हालत जे कढवाउण च कामयाब हो सकदे आ, इस वास्ते तुहाडे साथ दी बहुत लोड़ आ। इह वीर जी बच्ची गई सी मलेशिया, बच्ची दे जीजे दा भूआ दा मुंडा सीगा, बच्ची दा जिहड़ा जीजा वा उहदी भूआ दे मुंडे ने अपनी कुड़ी ते अपने जवाई दे कोल इह बच्ची भेजी सीगी मलेशिया दे विच। आ वीरो जवाई दी फोटो आ जिहड़ी तुसीं देख रहे जी, उन्हां दा काम सीगा मलेशिया दे विच, उन्हां दा काम सीगा सलून दा, जिहड़ा कटिंग कुटिंग वाला हुंदा काम, सलून दा काम सीगा। बच्ची घरों उन्हां दे घरे रहिंदी सी, घरों काम ते जांदी सी, काम तो घरे आउंदी सीगी। ते वीर जी काफ़ी कुड़ियां तो सुणनू मिलिया वा कि वह जिहड़ी जनानी सीगी इस बच्ची नूं काफ़ी टॉर्चर करदी सीगी, ठीक है जी। एक उहदी मेरे कोल रिकॉर्डिंग वी आ, रिकॉर्डिंग सुणियो, ठीक है जी, जिथे वो रिकॉर्डिंग दे विच कह रही है कि क्योंकि कुड़ी ने जदों कहा कि मैं घर जाना वा, ठीक है जी, मैनूं घर जाण दो ते मैं छेती मैनूं घर जाना वा, मैनूं वापस जाण दो, मैनूं ये तुहाडा काम सही नहीं लगता। तो वह कहिंदे वी असीं कोठे तों छाल मरा दिंदे आ ते तूं इत्थे मर जा। इहदी रिकॉर्डिंग मैं तुहानूं वीरे हुणे सुणाउंदा, तुसीं आ रिकॉर्डिंग सुणियो। मैं तुहानूं देखां इत्थे टॉप पर चढ़ा के टाइम स्केल ते उस तो बाद हुण तुसीं वीर जी रिकॉर्डिंग सुन ली आ, हुण की हुंदा वा कि जदों बच्ची जाती उत्थे विचारी टॉर्चर हुंदी आ ते बच्ची कहिंदी कि मैं इंडिया जाना वा, ये नहीं जदों मानदे ते एक वीडियो बना के पा दिंदी आ, जिहड़ी आ वीडियो आपां हुणे नैट ते वेखी आ। एक वारी दुबारा फिर वीडियो देख लिओ, कई वीर शायद ना पता लगो वीरां नूं, एक वारी वीर मैं तुहानूं फिर वीडियो दिखा देना, चंगी तरह वीडियो वेखियो। बच्ची वेखो वीर जी कि रो रो बेचारी दवाइया पा रही कि मैनू कढ़वाओ, पर हजे बच्ची दा बेचारी दी कोई मदद नहीं हुई। तो की हुंदा वा कि बच्ची वीर जी एक ये वीडियो बना के पा दिंदी है नैट ते, तो मेरी मदद करो। तो जो इन्हों पता लग जाता वा सलून वाली जिन्होंने घर काम करते जिन्हें जेडे इन टॉर्चर करते, जो उन्होंने पता लग जाता वा कि बच्ची ने साडे विरुद्ध वीडियो बना के पाती है तो कि कल साढ़े तो कोई कंप्लेट ना हो जाए, ये बच्ची कहें तू इतों साडे घरों चल जा, ठीक है तू चल जा। उन्होंने पासपोर्ट वह कुछ नहीं देंगे, कुड़ी जो घरों जाती है तो कुड़ी सोचती है कि मैं पुलिस स्टेशन चल जा कि तो बेचारे मेरा पासपोर्ट दवा देन जां मेरी कोई हैल्प कर देन, पर कुड़ी नूं उन्हां दी भाषा नहीं आउंदी मलेशिया की, तो मलेशिया वालों नूं जिहड़े पुलिस वाले आ उन्हां नूं कुड़ी वाली भाषा नहीं आउंदी, पंजाबी नहीं आउंदी, जिहड़ा करके बेचारी अपना पक्ष नहीं दस सकी उन्हां नूं। उस तो बाद की होया कि इन्हां ने कुड़ी नूं घरों कल के तो नाल दी नाल कुड़ी ते कंप्लेंट लिखाती भी 10,000 मलेशिया का करंसी,
ਤੇ ਨਾਲੇ 10,000 ਦਾ ਸੋਨਾ ਲੈ ਕੇ ਕੁੜੀ ਸਾਡੇ ਕੋਲੋਂ ਫਰਾਰ ਹੋ ਗਈ, ਭੱਜ ਗਈ ਆ। ਅਤੇ ਇਹਨਾਂ ਨੇ ਜਦੋਂ ਥਾਣੇ ਕੰਪਲੇਂਟ ਕੀਤੀ ਆ, ਤਾਂ ਉਹ ਥਾਣੇ ਵਾਲਿਆਂ ਦੇ ਕੋਲ ਜਦੋਂ ਕੰਪਲੇਂਟ ਆਈ ਹੈ ਤਾਂ ਕੁੜੀ ਨੂੰ ਉਹਨਾਂ ਥਾਣੇ ਦੇ ਵਿੱਚ ਹੀ ਕੈਦ ਕਰ ਲਿਆ। ਠੀਕ ਹੈ ਜੀ, ਹੁਣ ਕੀ ਇਹ ਕੀ ਕਹਿੰਦੀ ਆ ਜਿਹੜੀ ਆ ਹੈਗੀ ਆ ਜਨਾਨੀ ਜਿਹਨੇ ਇਹਨੂੰ ਫਸਾਇਆ ਵਾ। ਸਭ ਤੋਂ ਪਹਿਲਾਂ ਵੀਜੀਆ ਮੈਂ ਤੁਹਾਨੂੰ ਫੋਟੋਆਂ ਵੀ ਪਾਉਂਦਾ ਉਸ ਜਨਾਨੀ ਦਾ, ਵੱਧ ਤੋਂ ਵੱਧ ਸ਼ੇਅਰ ਕਰਿਓ ਤਾਂ ਜੋ ਲੋਕਾਂ ਨੂੰ ਪਤਾ ਲੱਗ ਜਾਵੇ ਵੀ ਇਹ ਲੋਕ ਕਿੱਦਾਂ ਵਿਚਾਰੀਆਂ ਭੋਲੀਆਂ ਭਾਲੀਆਂ ਧੀਆਂ ਨੂੰ ਫਸਾਉਂਦੇ ਆ, ਕਿੱਦਾਂ ਵਿਚਾਰੀਆਂ ਨੂੰ ਉੱਥੇ ਸੜਕਾਂ 'ਤੇ ਰੋਲਣ ਲਈ ਮਜਬੂਰ ਕਰਦੇ ਆ। ਫਿਰ ਕੀ ਹੁੰਦਾ ਵਾ ਕਿ ਇਹ ਕਹਿੰਦੀ ਆ ਕਿ ਮੈਨੂੰ 4 ਲੱਖ ਇੰਡੀਆ ਦਾ ਰੁਪਈਆ ਦੇ, ਫਿਰ ਮੈਂ ਤੈਨੂੰ ਵਾਪਸ ਕਰ ਲੂੰਗੀ। ਠੀਕ ਹੈ ਜੀ, ਸਭ ਤੋਂ ਪਹਿਲਾਂ ਜਦੋਂ ਕੁੜੀ ਇੱਥੋਂ ਦੁਬਈ ਜਾਂਦੀ ਆ, ਦੁਬਈ ਆ ਨਾ ਇੱਥੋਂ ਮਲੇਸ਼ੀਆ ਜਾਂਦੀ, ਇੰਡੀਆ ਤੋਂ ਜਾਂਦੀ ਆ, ਤਾਂ ਭਾਅ ਜੀ ਕੁੜੀ ਦੇ ਪਿਓ ਨੂੰ 40,000 ਰੁਪਈਆ ਦੇ ਕੇ ਜਾਂਦੀ ਹੈ, ਜਿਹਦੀ ਰਿਕਾਰਡਿੰਗ ਵੀ ਮੇਰੇ ਕੋਲ ਹੈਗੀ ਹੈ। ਕੁੜੀ ਦਾ ਪਿਓ ਕਹਿੰਦਾ 40,000 ਰੁਪਈਆ ਮੈਂ ਲਿਆ ਵਾ। ਠੀਕ ਹੈ ਜੀ, ਅਤੇ 50,000 ਰੁਪਇਆ ਬੱਚੀ ਵਿਚਾਰੀ ਜਹਾਜ਼ 'ਚ ਚੜ੍ਹ ਲੱਗੀ, ਨਾਲ ਕਰੰਸੀ ਲੈ ਕੇ ਜਾਂਦੀ ਆ, ਨਾਲ ਮੰਨ ਲਿਓ ਕਿ 90,000 ਰੁਪਇਆ ਵਿਚਾਰੀ ਲੈ ਕੇ ਜਾਂਦੀ ਹੈ। ਪਤਾ ਨਹੀਂ ਵਿਚਾਰੀ ਨੇ ਘਰ ਗਹਿਣੇ ਪਾਇਆ, ਕੀ ਗਹਿਣੇ ਪਾਇਆ, 90,000 ਰੁਪਇਆ ਇਕੱਠਾ ਕਰਕੇ ਜਾਂਦੀ ਆ, ਅਤੇ ਵਿਚਾਰੇ ਹੁਣ ਕਹਿੰਦੇ 4 ਲੱਖ ਦਿਓ। ਸਭ ਤੋਂ ਭੈਣਾਂ ਵੀਰੇ ਦਿਹਾੜੀ ਉਹਦਾ ਪਿਓ ਕਰਦਾ, ਵਿਚਾਰੇ ਕਿੱਥੋਂ ਇੰਨੇ ਪੈਸੇ ਦੇਣਗੇ। ਕਿਰਾਏ 'ਤੇ ਵਿਚਾਰੇ ਗੱਡੀ ਕਰਕੇ ਲਏ, ਉਹ ਵੀ ਕਿ ਗੁਆਂਢੀਆਂ ਤੋਂ ਮੰਗ ਤੰਗ ਕੇ ਆ ਜਦੋਂ ਸਾਡੇ ਕੋਲ ਆਏ ਸੁਨਾਮ ਤੋਂ ਚੱਲ ਕੇ। ਅਤੇ ਹੁਣ ਵੀਰ ਜੀ ਇਹ ਗੱਲ ਆ ਕਿ ਜਿੰਨਾ ਚਿਰ ਇਹ ਕੰਪਲੇਂਟ ਵਾਪਸ ਨਹੀਂ ਲੈਂਦੇ ਉਹਨਾਂ ਚਿਰ ਇੰਡੀਆ ਬੱਚੀ ਨਹੀਂ ਆਉਂਦੀ। ਮੈਂ ਬੱਚੀ ਦੇ ਪਿਓ ਨਾਲ ਗੱਲ ਕੀਤੀ, ਏਜੰਟਾਂ ਵੀ ਗੱਲ ਕੀਤੀ, ਜਿਹੜੀ ਮਤਲਬ ਕਿ ਬੱਚੀ ਦਾ ਪਿਓ ਮਾਨਾ ਵਾ ਜਿਹਨੇ ਕੁੜੀ ਨੂੰ ਫਸਾਇਆ ਵਾ ਨਾ, ਉਹ ਬੰਦੇ ਨਾਲ ਗੱਲ ਕੀਤੀ, ਅਤੇ ਜਿਹੜੀ ਕੋਲ ਇਹਦੀ ਜਿਹਦੀ ਧੀ ਕੋਲ ਉੱਥੇ ਗਈ ਆ, ਮਤਲਬ ਕਿ ਜਿਹਨਾਂ ਕੋਲੋਂ ਮਲੇਸ਼ੀਆ ਗਈ ਆ, ਜਿਹਨਾਂ ਨੇ ਉੱਥੇ ਕੰਪਲੇਂਟ ਦਿੱਤੀ ਆ, ਉਹਨਾਂ ਨਾਲ ਵੀ ਗੱਲ ਕੀਤੀ। ਉਹ ਮਲੇਸ਼ੀਆ ਵਾਲੇ ਤਾਂ ਵੀਰ ਜੀ ਕਿਸੇ ਗੱਲ 'ਤੇ ਨਹੀਂ ਸਿਉਂਦੇ। ਫਿਰ ਮੈਂ ਉਹਨਾਂ ਨੂੰ ਕਿਹਾ ਕਿ ਮੈਂ ਕਿਹਾ ਇੱਥੇ ਤੁਹਾਡਾ ਇੰਡੀਆ 'ਚ ਤੁਹਾਡਾ ਪਿਓ ਰਹਿੰਦਾ, ਤੁਹਾਡੇ ਕੋਲ ਕਿਹੜਾ ਵਾ ਕੋਈ ਲਾਇਸੈਂਸ ਹੈਗਾ ਵਾ, ਅਤੇ ਛੱਡਦੇ ਸੀ ਵੀ ਨਹੀਂ ਤੁਹਾਨੂੰ। ਫਿਰ ਥੋੜ੍ਹੀ ਆਪਣੀ ਗੱਲ ਮੰਨ ਲੈਂਦੇ ਆ, ਪਰ 2 ਦਿਨ ਤੋਂ ਆਪਾਂ ਨੂੰ ਬੇਵਕੂਫ ਬਣਾ ਰਹੇ ਆ। ਮੈਨੂੰ ਕਹਿੰਦੇ ਸੀ ਵੀਰ ਜੀ 2 ਦਿਨਾਂ 'ਚ ਕੁੜੀ ਇੰਡੀਆ ਮੰਗਾ ਦਿੰਦੇ ਹਾਂ। ਫਿਰ 2 ਦਿਨਾਂ ਬਾਅਦ ਫੋਨ ਲਾਇਆ ਕਿ ਵੀਰ ਜੀ ਅਸੀਂ ਉਹਨਾਂ ਦੀ ਇਹ ਕੰਪਲੇਂਟ ਵੀ ਵਾਪਸ ਲੈ ਲਈ ਆ, ਅਤੇ ਬਾਅਦ ਵਿੱਚ ਅਸੀਂ ਪਾਸਪੋਰਟ ਵੀ ਦਿੱਤਾ, ਪਰ ਇਹੋ ਜਿਹੀ ਕੋਈ ਗੱਲ ਨਹੀਂ ਹੋਈ। ਠੀਕ ਹੈ ਜੀ, ਪਾਸਪੋਰਟ ਜ਼ਰੂਰ ਇਹਨਾਂ ਨੇ ਉੱਥੇ ਥਾਣੇ ਜਮ੍ਹਾਂ ਕਰਾ ਦਿੱਤਾ ਵਾ, ਪਰ ਕੰਪਲੇਂਟ ਵਾਪਸ ਨਹੀਂ ਲਈ। ਜਿੰਨਾ ਚਿਰ ਕੰਪਲੇਂਟ ਵਾਪਸ ਨਹੀਂ ਹੁੰਦੀ ਉਹਨਾਂ ਚਿਰ ਵੀਰ ਜੀ ਕੁੜੀ ਇੰਡੀਆ ਨਹੀਂ ਆ ਸਕਦੀ। ਉੱਥੇ ਇਹ ਆਪਣੇ ਨਾਲ ਉੱਥੇ ਸੰਸਥਾ ਵਾਲੇ ਜੁੜੇ ਆ, ਵੀਰ ਮਲੇਸ਼ੀਆ ਤੋਂ ਜੁੜੇ ਆ, ਉਹ ਪੂਰੀ ਕਾਰਵਾਈ ਕਰ ਰਹੇ ਆ। ਉਹ ਵਿਚਾਰੇ ਮਗਰ ਥਾਣੇ ਜਾ ਰਹੇ ਆ, ਇਹਨਾਂ ਦੇ ਵੀਰ ਪੈਰ ਫੜ ਲਿਆ, ਤਰਲੇ ਕੱਢ ਰਹੇ ਆ ਕਿ ਤੁਸੀਂ ਕੰਪਲੇਂਟ ਵਾਪਸ ਲੈ ਲਓ। ਕਹਿੰਦੇ ਨਹੀਂ, ਜਿੰਨਾ ਚਿਰ ਸਾਨੂੰ ਇਹ ਪੈਸੇ ਨਹੀਂ ਦਿੰਦੀ 4 ਲੱਖ ਅਸੀਂ ਕੰਪਲੇਂਟ ਵਾਪਸ ਨਹੀਂ ਲੈਣੀ। ਸੋ ਸਾਰੀ ਸੰਗਤ ਅੱਗੇ ਵੀਰੋ ਹੱਥ ਜੋੜ ਕੇ ਬੇਨਤੀ ਆ ਕਿ ਸਾਡਾ ਸਾਥ ਜ਼ਰੂਰ ਦਿਓ। 94,783,44,463 ਸਾਡਾ ਨੰਬਰ ਵਾ। ਹੁਣ ਇਹ ਬੰਦੇ ਨੂੰ ਮੈਂ ਫੋਨ ਲਾਉਂਦਾ, ਇਹ ਫੋਨ ਨਹੀਂ ਚੁੱਕਦਾ। ਮਤਲਬ ਕਿ ਸਾਂਢੂ ਅੰਨਾ ਕੁੜੀ ਦੇ ਜੀਜੇ ਦਾ ਭੂਆ ਦਾ ਲੜਕਾ ਵਾ, ਜਿਹਨੇ ਆਪਣੀ ਕੁੜੀ ਨਾਲ ਰਲ ਕੇ, ਆਪਣੀ ਜਵਾਈ ਨਾਲ ਰਲ ਕੇ ਬੱਚੀ ਨੂੰ ਬਾਹਰ ਭੇਜਿਆ ਵਾ। ਆ ਮੈਂ ਹੁਣੇ ਤੁਹਾਡੇ ਨਾਲ ਲਾਈਵ ਗੱਲ ਕਰਦਾ ਵਾਂ, ਮੇਰਾ ਫੋਨ ਨਹੀਂ ਚੁੱਕ ਰਿਹਾ। ਕੱਲ੍ਹ ਦਾ ਪਹਿਲਾਂ ਗੱਲ ਸੁਣਦਾ ਸੀ, ਮੰਨਦਾ ਸੀਗਾ, ਹੁਣ ਕੱਲ੍ਹ ਦਾ ਫੋਨ ਨਹੀਂ ਚੁੱਕ ਰਿਹਾ। ਕਿ ਮੈਨੂੰ ਇਹਨੇ ਇਹ ਵੀ ਗੱਲ ਕਹੀ ਕਿ ਕੰਪਲੇਂਟ ਅਸੀਂ ਵਾਪਸ ਲੈ ਲਈ ਆ, ਪਰ ਜਦੋਂ ਉੱਥੋਂ ਆਪਾਂ ਪਤਾ ਕੀਤਾ ਆਪਣੀ ਸੰਸਥਾ ਨੂੰ ਭੇਜ ਕੇ ਮਲੇਸ਼ੀਆ ਤੋਂ, ਉਹ ਕਹਿੰਦੇ ਕੋਈ ਕੰਪਲੇਂਟ ਵਾਪਸ ਨਹੀਂ ਹੋਈ। ਅਤੇ ਹੁਣ ਮੈਂ ਫੋਨ ਲਾਉਣ ਡਿਆ ਕੱਲ੍ਹ ਦਾ, ਭਾਅ ਜੀ ਫੋਨ ਨਹੀਂ ਚੁੱਕ ਰਿਹਾ। ਇੱਧਰ ਦੇਖੋ, ਹੁਣ ਮੈਂ ਦੁਬਾਰਾ ਲਾਈਵ ਵੀਡੀਓ ਦੇ ਵਿੱਚ ਫੋਨ ਲਾਇਆ ਵਾ। ਇਹ ਵੀ ਜੀ ਕੱਲ੍ਹ ਦਾ ਮੇਰਾ ਫੋਨ ਨਹੀਂ ਚੁੱਕਣ ਡਿਆ। ਹੁਣ ਅਸੀਂ ਇਹਨਾਂ ਨੂੰ ਵਾਰਨਿੰਗ ਦਿੱਤੀ ਸੀ ਕਿ ਜੇ ਪਿਆਰ ਨਾਲ ਤੁਸੀਂ ਮੰਨ ਲਓਗੇ ਤਾਂ ਕੋਈ ਗੱਲ ਨਹੀਂ ਆ, ਅਸੀਂ ਤੁਹਾਡਾ ਜੋ ਖਰਚਾ ਲੱਗਾ ਵਾ ਕੁੜੀ ਨੂੰ ਸੱਦਣ ਦਾ ਜਾਂ ਜਿੱਦਾਂ ਮਰਜ਼ੀ, ਅਸੀਂ ਤੁਹਾਡੇ ਦੇਣਦਾਰ ਹਾਂ, ਅਸੀਂ ਸੰਸਥਾ ਵੱਲੋਂ ਦੇਵਾਂਗੇ। ਮੈਂ ਵੀਡੀਓ 'ਚ ਵੀ ਕਹਿੰਦਾ ਵਾਂ ਕਿ ਜੇਕਰ ਮੇਰੀ ਕੁੜੀ ਜਿਹਨਾਂ ਨੇ ਭੇਜੀ ਆ ਉਹ ਹਜੇ ਵੀ ਕੰਪਲੇਂਟ ਵਾਪਸ ਲੈ ਲੈਣ, ਜੇ ਸਾਡੀ ਵੀਡੀਓ ਵੇਖਦੇ ਆ, ਅਸੀਂ ਵੀ ਜੀ ਤੁਹਾਡੇ ਪੈਸਿਆਂ ਦਾ ਦੇਣਦਾਰ ਹਾਂ। ਕੁੜੀ ਵਾਪਸ ਹੋਈ ਇੰਡੀਆ ਬਾਅਦ 'ਚ ਆਊਗੀ, ਪਹਿਲਾਂ ਤੁਹਾਡੇ ਜਿੰਨੇ ਵੀ ਪੈਸੇ ਲੱਗੇ ਅਸੀਂ ਦੇਵਾਂਗੇ। ਪਰ ਜੇਕਰ ਫਿਰ ਵੀ ਤੁਸੀਂ ਨਹੀਂ ਮੰਨਦੇ, ਕੁੜੀ 'ਤੇ ਝੂਠੀ ਕੰਪਲੇਂਟ ਕਰ ਦਿੱਤੀ ਆ, ਕਿਉਂਕਿ ਸਭ ਤੋਂ ਪਹਿਲਾਂ ਜਦੋਂ ਵੀ ਕੁੜੀਆਂ ਉੱਧਰੋਂ ਕਿਤੇ ਬਾਹਰੋਂ ਕਿਤੇ ਵਿਚਾਰੀਆਂ ਜਾਂਚ ਛੜਾ ਕੇ ਭੱਜਦੀਆਂ ਵਾ, ਸਭ ਤੋਂ ਪਹਿਲਾਂ ਕੰਪਲੇਂਟ ਹੀ ਇਹੋ ਕਰਾਉਂਦੇ ਆ ਕਿ ਸਾਡੇ ਕੋਲੋਂ ਚੋਰੀ ਕਰਕੇ ਭੱਜ ਗਈ ਆ। ਅਤੇ ਜੇਕਰ ਸਾਡੀ ਉਹ ਵੀਡੀਓ ਸੁਣਦੇ ਹੋਣ ਤਾਂ ਵੀਰੋ ਮੈਂ ਤੁਹਾਨੂੰ ਇੱਕ ਪਹਿਲਾਂ ਰਿਕੁਐਸਟ ਕਰਦਾ ਵਾਂ, ਹਜੇ ਵੀ ਤੁਹਾਡੇ ਕੋਲ ਟਾਈਮ ਹੈਗਾ ਮੰਨ ਜਾਓ, ਨਹੀਂ ਤਾਂ ਅਸੀਂ ਕਿਸੇ ਦਿਨ ਆਣ ਕੇ ਤੁਹਾਡੇ 'ਤੇ ਫਿਰ ਕਾਰਵਾਈ ਵੀ ਕਰਾਵਾਂਗੇ, ਤੁਹਾਡੇ ਕੋਲ ਕਿਹੜਾ ਕੋਈ ਲਾਇਸੈਂਸ ਹੈਗਾ ਵਾ। ਫਿਰ ਭਾਅ ਜੀ ਬਾਅਦ 'ਚ ਨਾ ਕਿਉਂ ਸਾਡੀ ਸਾਰੀ ਲੋਕਾਂ ਦੇ ਵਿੱਚ ਸਾਡੀ ਬੇਇੱਜ਼ਤੀ ਹੋਈ ਆ। ਠੀਕ ਹੈ ਜੀ, ਸਾਡੀ ਵੀਡੀਓ ਬਣਾ ਕੇ ਸੋਸ਼ਲ ਮੀਡੀਆ 'ਤੇ ਨਾ ਵਾਇਰਲ ਕੀਤੀ ਆ, ਸਾਡੇ 'ਤੇ ਕੋਈ ਕਾਨੂੰਨੀ ਕਾਰਵਾਈ ਕਰਾਈ ਆ। ਸੋ ਸਾਰੀ ਸੰਗਤ ਅੱਗੇ ਹੱਥ ਜੋੜ ਕੇ ਬੇਨਤੀ ਆ ਕਿ ਵੀਰੇ ਸਾਥ ਜ਼ਰੂਰ ਦਿਓ ਜਿੱਦਣ ਆਪਾਂ ਇਹਨਾਂ ਦੇ ਘਰ ਗਏ। ਠੀਕ ਆ, ਮੈਂ ਵੀਡੀਓ ਬਣਾ ਕੇ ਤੁਹਾਨੂੰ ਸਾਰੀ ਸੰਗਤ ਨੂੰ ਪਾਵਾਂਗਾ, ਸਾਥ ਜ਼ਰੂਰ ਦਿਓ। ਸੋ ਇੰਨੀ ਕੁ ਬੇਨਤੀ ਆ ਕਿ ਤੁਹਾਡੇ ਸਹਿਯੋਗ ਨਾਲ ਬੱਚੀ ਇੰਡੀਆ ਆ ਸਕਦੀ ਆ। ਅਤੇ ਸੋ ਧੰਨਵਾਦ ਸਾਰੀ ਸੰਗਤ ਦਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।